अमृत वेले दे हो चुके ने जी 3:50। असी पहला लंगर वल गए, चाह पीती इतों, तो आओ हम नमस्कार करिए अंदर, तो फिर आप इतों चलते हैं जी। आसा दी वार दे कीर्तन हो रहे ने और बच्चे ने जिहड़े तंती साजा नाला कीर्तन कर रहे ने। जी मेन गेट ते पहुंच गए जिथे कि कल अपनी एंट्री हुई सी। इत्थे आपां चाबियां ते जिहड़ी दित्ती हुई रसीद है वो इन्हां नूं देनी है ते फिर सानूं बाहर जाण देणगे जी। अभी जितना निकलेगा सुबह सुबह वो अच्छा है। हाँ जी जी, तो पन्मा साहब चाबी दे रहे ने गार्ड साहब नूं। सारिआं नूं प्यार भरी सति श्री अकाल जी। वाहिगुरु जी का खालसा, वाहिगुरु जी की फतेह। स्वागत है जी तुहाडा सारिआं दा इस ब्लॉक विच। अज तरीक हो गई जी 17, दिन है जी सोमवार। आपां पहुंचे सीगे 15 तरीक नूं, चल के 16 तरीक नूं दुपहरे 2:30 बड़ू साहब इत्थे टिकाणा कीता, दर्शन मेले कीते। उपरंत अज सवेर दे हो गए जी 4:30 ने अमृत वेले दे, ते असी हुण पिंड दीआं तैयारियां खिच लईआं वापसी। सो कृपा असी चाहुंदे आ कि सारे जणे उस वाहिगुरु अकाल पुरख की कृपा नाल जिवें असी ठीक ठाक इत्थे पहुंचे आ उस तरह ही घरां नूं वापसी जाइए जी। तो आओ नाल ही तुहानूं ब्लॉक विच रस्ते दे नज़ारे पहाड़ां दे दिखावांगे। सो चलिए मास्टर जी। चलो सोनिहाल सत श्री अकाल। लो जी अमृत वेले दा बड़ू साहब दा कुछ नज़ारा ऐह जा जी। ये सारा तुसी जो लाइटां देख रहे हो बिल्डिंगां सारियां होस्टलां दियां बड़ू साहब दियां, नेरा बहुत ज़्यादा है जी। चलो पन्नवा साहब लाइटां ला लिया सारिया ने, ते लईए रब दा नां कृपा करन सतगुर सच्चे पातशाह जी। इत्थे बोर्ड लग्या जी सोलन हैगा 64 किलोमीटर, राजगढ़ हैगा 24, पर आपां जावांगे नवे रस्ते नाण नूं। अज जिहड़ा साडा रूट है वह नानकनी दी होके जावांगे। आउंदे होए असीं आए सीगे शिमला रोड कुमार हट्टी तों, असीं ओछा घाट आके रहे सीगे, ते ओह लाइटां जग रहीआं ने सैकलां दीआं। ते अज दा रूट है जी साडा सोलनकनी दा, ते आ बस खड़ी है जी इत्थे। चलो वधदिआं जी अगे। आपां सवेरे चले सी अमृत वेले बड़ू साहब तों, हुण 7 किलोमीटर चढ़ाई चढ़ के उपर आके थोड़ा चिर सड़क दे विचाले बैठे हैं रैसट लई। बड़ू साहब का जो लेवल है, बड़ू साहब की उचाई सी लेवल तो 1600 मीटर है जी, तो 5200 फिट की उचाई है जी। सो इन्नी उचाई ते असी बैठे हुए हैं हुण, तो हले थोड़ा थोड़ा चानना होया। मास्टर जी खड़े ने पिछे, तो बाई मनदीप पनवा साहब थोड़ा सह लेंदे हुए पूरा जोर लग गया। पनवा साहब चढ़ाई ज्यादा है। चलो चलो पनवा साहब, चलो मास्टर जी चढ़ाई चढ़ते हुए थोड़ा तोर के फिर अगे सैकलों दे चढ़ते हैं। चलिए जी पनवा साहब। हाँ देखो जी मॉर्निंग का टाइम, पहाड़ा की जिहड़ी इत्थों की बनस्पति है फुल पौधे पेड़ इन्नी सोहनी खुशबू छड़ रहे ने, आनंद एक आउंदा आनंद। 2 मिंट बैठण नाल ही सारी थकावट दूर हो जाती है। नैचुरल हवा पौन पानी इत्थों दा इन्ना वधिया है। बड़ू साहब तो हले 12-13 किलोमीटर ही आए होवांगे, दिन चढ़ गया। बाकी पहाड़ां दा इन्ना वधिया नज़ारा है, गर्मी आई हुंदी है सैकल चलदे तो जो खड़ जाने फिर तो ठंड लगती है। क्यों बनवा साहब पूरी ठंड लग रही है ना, ना तो असी कोटी पा सकते हैं क्योंकि फिर पसीना ज्यादा आता है। कई सोचते हो
ਮੋਟਰਸਾਈਕਲ ਲੈ ਜਾਂਦੇ ਜਾਂ ਗੱਡੀ ਲੈ ਜਾਂਦੇ ਜ਼ਰੂਰੀ ਹੈ ਸਾਈਕਲਾਂ ਤੇ ਮੋਟਰਸਾਈਕਲ ਤੇ ਗੱਡੀ ਤੇ ਹਰ ਕੋਈ ਆ ਜਾਂਦਾ ਹੈ ਚੈਲੰਜ ਤਾਂ ਇਹ ਹੈ ਕਿ 2-250 ਕਿਲੋਮੀਟਰ ਪਹਾੜੀ ਏਰੀਆ ਦੋ ਦਿਨਾਂ 'ਚ ਗਾਣਾ ਉਹ ਵੀ ਸਾਈਕਲਾਂ ਤੇ ਚੜ੍ਹਾਈ ਆ ਗਈ ਫਿਰ ਹਰ ਕੋਈ ਕਰ ਨਹੀਂ ਸਕਦਾ ਇਹ ਮੋਟਰਸਾਈਕਲ ਤੇ ਉਹ ਨਜ਼ਾਰੇ ਨਹੀਂ ਮਿਲਦੇ ਅਸੀਂ ਤਾਂ ਤੁਰਦੇ ਹਾਂ ਕਿਲੋ 2 ਕਿਲੋਮੀਟਰ ਤੇ ਖੜ ਜਾਂਦੇ ਹਾਂ ਚੈਲੰਜ ਆ ਜੀ ਇਹ ਜ਼ਿੰਦਗੀ ਦੇ ਵਿੱਚ ਜ਼ਿਆਦਾ ਰਹਿਣਗੀਆਂ ਯਾਰ ਦੋਸਤ ਵੀ ਯਾਦ ਰੱਖਣਗੇ ਕਿਉਂਕਿ ਸਾਡਾ ਦੋਸਤ ਕੋਈ ਭਰਾ ਵੀ ਜਵਾਨੇ ਹੁੰਦੇ ਸੀਗੇ ਕਦੀ ਦੇਖਦਾ ਹੋਊਗਾ ਤੇ ਬਾਅਦ ਵਿੱਚ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਯੂਟਿਊਬ ਤੇ ਪਈਆਂ ਰਹਿਣਗੀਆਂ ਵੀਡੀਓ ਦੇਖਣ ਕਰਨਗੇ ਤੇ ਯਾਦ ਕਰਨ ਕਰਨਗੇ ਸੋ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮਾਸਟਰ ਜੀ ਅੱਗੇ ਢੀ ਕਰ ਰਹੇ ਨੇ ਹੁਣ ਆ ਗਈ ਚੜ੍ਹਾਈ ਤੇ ਚੜ੍ਹ ਰਹੇ ਹਾਂ ਲਓ ਜੀ ਪਹਾੜੀ ਦਾ ਤੇ ਪਰਮਾ ਸਾਹਿਬ ਸੈਲਫੀ ਲੈਂਦੇ ਹੋਏ ਸਾਡੀ ਆ ਹੁਣ ਗੱਡੀ ਟੱਕਰੀ ਆ ਪਰਮਾ ਸਾਹਿਬ ਆਪਾਂ ਨੂੰ 2 ਘੰਟੇ ਦਾ ਕੁਛ ਵੀ ਨਹੀਂ ਮਿਲਿਆ ਗਾ ਸਾਈਕਲ ਇੱਥੇ ਕਿਹਨੇ ਚਲਾਉਣਾ ਸਾਈਕਲ ਇੱਕ ਵੀ ਨਹੀਂ ਅਸੀਂ 2 ਦਿਨਾਂ 'ਚ ਦੇਖਿਆ ਇੱਧਰ ਨੂੰ ਕੌਣ ਚੜ੍ਹੂ ਇੰਨੀ ਚੜ੍ਹਾਈ ਤੇ ਕਿਉਂ ਮਾਸਟਰ ਜੀ ਇਹ ਕਹਿੰਦੇ ਹੋ ਲੋਕ ਪਾਗਲ ਹੀ ਨੇ ਤਾਂ ਇਸ ਟਾਈਮ ਖੜੇ ਹਾਂ ਅਸੀਂ ਹਿੱਲ ਏਰੀਏ ਦੇ ਵਿੱਚ ਆ ਜਿਹੜੀਆਂ ਤੁਸੀਂ ਟੀ ਸ਼ਰਟਾਂ ਦੇਖ ਰਹੇ ਹੋ ਬੰਗਾਲੀ ਖੇਤ ਚ ਖੜੇ ਅਸੀਂ ਮਾਸਟਰ ਜੀ ਕਹਿੰਦੇ ਇਹ ਪਿੰਡ ਦਾ ਨਾਂ ਹੈ ਬੰਗਾਲੀ ਖੇਤ ਤੇ ਆਹ ਟੀ ਸ਼ਰਟਾਂ ਦੇਖ ਰਹੇ ਹੋ ਇਹ ਸਾਨੂੰ ਜੇ ਗਿਫਟ ਦਿੱਤੇ ਸੀ ਬਾਈ ਹਰਜੀਤ ਸਿੰਘ ਨੇ ਹਰਜੀਤ ਬਾਈ ਦੀ ਦੇਣ ਹੈ ਅਮਨ ਟ੍ਰੈਂਡਸ ਦੁਕਾਨ ਹੈ ਇਹਨਾਂ ਦਾ ਇਹ ਉਹਨਾਂ ਦੀ ਕੰਪਨੀ ਅਲਟਰਾਟੈਕ ਕੰਪਨੀ ਦੀਆਂ ਟੀ ਸ਼ਰਟਾਂ ਸਾਨੂੰ ਗਿਫਟ ਕਰੀਆਂ ਸੀ ਬਾਈ ਜੀ ਆਹ ਦੇਖ ਲਿਓ ਤੁਹਾਡੀਆਂ ਟੀ ਸ਼ਰਟਾਂ ਪਾਈਆਂ ਹੋਈਆਂ ਨੇ ਵੀਰੇ ਤੈਨੂੰ ਯਾਦ ਕਰ ਰਹੇ ਹਾਂ ਅਸੀਂ ਇੱਥੇ ਤੈਨੂੰ ਮਿਸ ਬਹੁਤ ਕਰ ਰਹੇ ਹਾਂ ਤਕਰੀਬਨ ਇਥੋਂ ਆਪਾਂ ਨੂੰ ਜਿਹੜਾ ਨਾਂ ਪੌਂਟਾ ਸਾਹਿਬ ਕੱਟ ਪਊਗਾ ਉਹ ਰਹਿ ਗਿਆ ਇਥੋਂ 60 ਕਿਲੋਮੀਟਰ ਜਾਂ 60 ਤੋਂ ਘੱਟ ਰਹਿ ਗਿਆ ਹੋਊਗਾ ਇੰਨਾ ਕੁ ਹੋਊਗਾ ਉਹ ਜਾ ਰਹੇ ਨੇ ਮਾਸਟਰ ਜੀ ਪਨਵਾ ਸਾਹਿਬ ਬਣਾ ਰਹੇ ਨੇ ਵੀਡੀਓ ਅਤੇ ਆਨੰਦ ਲੈ ਰਹੇ ਨੇ ਪੂਰੇ ਰਾਹ ਦਾ ਕਿਉਂਕਿ ਹੁਣ ਉਤਰਾਈ ਹੈ ਫੁੱਲ ਸਪੀਡਾਂ 'ਤੇ ਨੇ ਵਿੱਚ ਸੜਕਾਂ ਤੇ ਸਾਈਕਲਿਸਟ ਪੂਰਾ ਆਨੰਦ ਵੱਜਿਆ ਜੀ ਇੱਕ ਮਜਬੂਰੀਆਂ ਨੇ ਘਰਾਂ ਨੂੰ ਜਾਣਾ ਪੈ ਰਿਹਾ ਪਰ ਇਹੋ ਜੀ ਨਜ਼ਾਰੇ ਚੋਂ ਜਾਣ ਨੂੰ ਜੀ ਨਹੀਂ ਕਰਦਾ ਹੈਗਾ ਇਹ ਨਹੀਂ ਕੁਦਰਤੀ ਨਜ਼ਾਰੇ ਏ ਸੀ ਵੀ ਕੀ ਕਰੂਗਾ ਇਹਨਾਂ ਦੇ ਹਵਾ ਮੂਹਰੇ ਕੁਛ ਨਹੀਂ ਇਹਦਾ ਰੱਬ ਦਾ ਦਿੱਤਾ ਹੋਇਆ ਏ ਸੀ ਹੈ ਜੀ ਕੁਦਰਤੀ ਇੱਥੇ ਕਿਸੇ ਦੇ ਏ ਸੀ ਨਹੀਂ ਚੱਲਦਾ ਟਾਵਾ ਟੱਲਾ ਪੱਖਾ ਜ਼ਰੂਰ ਚੱਲਦਾ ਹੋਊ ਪੂਰੀ ਗਰਮੀ 'ਚ ਨਾ ਕੋਈ ਮੱਛਰ ਹੈ ਇੱਥੇ ਨਾ ਹੀ ਮੱਖੀ ਹੈ ਗੰਦਗੀ ਦਾ ਹੈ ਹੀ ਨਹੀਂ ਪਹਾੜਾਂ ਦੇ ਵਿੱਚ ਆਪਾਂ ਇੱਧਰੋਂ ਆਏ ਸੀ ਬੜੂ ਸਾਹਿਬ ਤੋਂ ਅਤੇ ਆਹ ਦੇਖੋ ਕੁਦਰਤੀ ਨਜ਼ਾਰੇ ਕਿਆ ਬਾਤ ਹੈ ਦਿਲ ਖੁਸ਼ ਹੋ ਗਿਆ ਜੀ ਇਹ ਨਜ਼ਾਰੇ ਨੇ ਦਿਲ ਨੂੰ ਮੋਹਦੇ ਨੇ ਇਹ ਕਿੱਥੇ ਮਿਲਦੇ ਨੇ ਨਜ਼ਾਰੇ ਦੇਖਣ ਨੂੰ ਇਹ ਤਾਂ ਉਹੀ ਦੇਖ ਸਕਦੇ ਨੇ ਜਿਹੜੇ ਜਾਂਦੇ ਉੱਧਰ ਦੇਖੋ ਸਲਫੀਆਂ ਯਾਦਾਂ ਆਪਣੇ ਮੋਬਾਈਲ ਵਿੱਚ ਪਰੋ ਰਿਹਾ ਨੌਜਵਾਨ ਪਿੰਡ ਬਨਵਾ ਦਾ ਅਤੇ ਆਹ ਦੇਖੋ ਜੀ ਝਰਨਾ ਬਹਿ ਰਿਹਾ ਬਹੁਤ ਵਧੀਆ ਉੱਪਰੋਂ ਆਉਂਦਾ ਜੀ ਮੈਂ ਥੋੜ੍ਹਾ ਜੂਮ ਕਰਕੇ ਦਿਖਾਉਂਦਾ ਬਹੁਤ ਪਾਣੀ ਸਾਫ ਬਹੁਤ ਜ਼ਿਆਦਾ ਸਾਫ ਆ ਰਿਹਾ ਦੇਖੋ ਕਿੰਨਾ ਸੋਹਣਾ ਝਰਨਾ ਬਹਿ ਰਿਹਾ ਜੀ ਖੜੇ ਆ ਨਾ ਆਪਾਂ ਝਰਨੇ ਦੇ ਕੋਲੇ ਕਿਆ ਨਜ਼ਾਰੇ ਨੇ ਇੱਥੇ 10 ਮਿੰਟ ਰੁਕਦੇ ਹਾਂ
प्रकृति का आनंद माणते हैं, फिर अगे वाल वधदे हैं आपां। बहुत सोहना व्यू आ रहा है जी, क्या बात है। आ एक पिंड आउंदा जी पपराना, जिहदी की जनसंख्या बोर्ड ते लिखी है 120। टोटल 120 व्यक्ति ने जी ये पिंड दे विच, ये जनसंख्या सी। वधिया रोड आउंदा हुंदा, कुछ इहो जिहा रोड कच्चा आउण लग गया रूड़ियां वाला। आपां चलो अगे वधदे हां जी हुण नाण वल नूं। आ पपराना पिंड दे विच फिर एक अगे आके झरना है, इत्थों आपां पाणी भरदे हां जी। ਪਨਵਾ ਸਾਹਿਬ ਲੈ ਰਹੇ ਸਲਫੀ, ਡਾਕਟਰ ਸਾਹਿਬ ਪਾਣੀ ਭਰ ਰਹੇ ਨੇ। ਆ ਲੱਗਾ ਜੀ ਮੀਲ ਪੱਥਰ, ਨਾਣ ਹੈਗਾ 67 ਕਿਲੋਮੀਟਰ। ਆਪਾਂ ਨਾਣ ਨੂੰ ਜਾਣਾ ਜੀ। ਸਾਹਮਣੇ ਜਾ ਰਹੇ ਨੇ ਮਾਸਟਰ ਜੀ ਤੇ ਪਨਵਾ ਸਾਹਿਬ। ਚਲੋ ਚੱਲਦੇ ਹਾਂ ਆਪਾਂ ਅੱਗੇ ਵੱਲ ਵੱਧਦੇ ਹਾਂ ਜੀ, ਹੁਣ ਮਿਲਦੇ ਹਾਂ ਅੱਗੇ। ਆ ਜਾ ਆ ਜਾ, ਤੇਰੀ ਕਸਰ ਬਾਕੀ ਦੀ ਭਰਾਵਾ, ਪਹਾੜਾਂ 'ਚ ਆਇਆ ਤੇਰੇ ਕੋਲ, ਤੇ ਤੂੰ ਐਂ ਕਰਦਾ ਹੈ ਨਾ ਯਾਰ, ਨਾ ਭੱਜਦਾ ਕਾਹਤੋਂ ਆਉਣ। ਤੇ ਇੱਧਰ ਦੇਖ, ਹਾਂ ਉਹ ਬਿਸਕੁਟ ਵੀ ਖਤਮ ਹੋ ਗਏ ਸਾਡੇ ਕੋਲ, ਬਸੰਦਰਾ ਤੈਨੂੰ ਪਾ ਦਿੰਦੇ। ਬਸ ਬਸ ਬਸ, ਉਹ ਸਾਹਮਣੇ ਸੜਕ ਤੋਂ ਆਏ ਆਪਾਂ, ਇਹ ਬੜੂ ਸਾਹਿਬ ਤੋਂ ਨਾਣ ਮਾਰਗ ਜੋ ਹੈ ਜੀ, ਇੱਧਰੋਂ ਹੁੰਦੇ ਹੋਏ ਚੜ੍ਹ ਕੇ ਆਏ ਹਾਂ। ਸਾਹਿਬ ਖਿੱਚੀ ਆ ਰਹੇ ਨੇ ਕੰਮ ਨੂੰ, ਚੜਾਈ ਚੜ੍ਹਦੇ ਹੋਏ। ਦੱਬੀ ਚਲੋ ਜੀ, ਦੱਬੀ ਚਲੋ, ਆ ਗਿਆ ਆ ਗਿਆ, ਦੱਬੀ ਚਲੋ, ਅੱਗੇ ਚੜਾਈ ਹੈ, ਚੜਾਈ ਹੈ ਜੀ ਉੱਪਰ ਤੱਕ। ਆ ਦੇਖੋ ਸੜਕ ਆਉਂਦੀ ਹੈ ਪਹਾੜਾਂ ਦੇ ਵਿੱਚ ਦੀ, ਇੱਕ ਇੱਧਰ ਛੋਟਾ ਜਿਹਾ ਪੱਥਰ ਹੈ ਕਾਫੀ ਵੱਡਾ ਪਹਾੜ ਦਾ ਕੱਟਿਆ ਹੋਇਆ, ਤੇ ਇਹਦੇ ਵਿਚਾਲ ਦੀ ਆਉਂਦੀ ਹੈ ਆਹ ਸੜਕ। ਆ ਇਸ ਟਾਈਮ ਆਪਾਂ ਨਾਲ ਰੋਡ ਤੇ, ਰੋਡ ਖੈਰ ਸਾਫ ਹੈ ਪਰ ਚੜ੍ਹਾਈ ਬਹੁਤ ਜ਼ਿਆਦਾ ਹੈ। ਚਲੋ ਆਪਾਂ ਵੱਧਦੇ ਹਾਂ ਅੱਗੇ ਵੱਲ ਨੂੰ। ਪਰਸੋਂ ਆਪਾਂ ਪਿੰਡ ਤੋਂ ਚੱਲ ਕੇ 15 ਤਰੀਕ ਨੂੰ 100 ਕਿਲੋਮੀਟਰ ਸਮਝ ਲਓ ਵੀ ਆਪਣਾ ਕਾਲਕਾ ਤੱਕ ਜਿਹੜਾ ਸਫ਼ਰਾ ਵਧੀਆ ਰਿਹਾ। ਉਦੋਂ ਬਾਅਦ ਅਸੀਂ ਚੜ੍ਹਾਈ ਸ਼ੁਰੂ ਹੋ ਗਈ ਸ਼ਾਮ ਨੂੰ, ਤਕਰੀਬਨ 8:30 ਵਜੇ ਅਸੀਂ ਪਹੁੰਚੇ ਉੱਛਾ ਘਾਟ। ਉੱਛਾ ਘਾਟ ਆ ਤਕਰੀਬਨ 75 ਤੋਂ 80 ਕਿਲੋਮੀਟਰ ਦੇ ਵਿੱਚ ਵਿੱਚ ਹਿੱਲ ਏਰੀਆ ਅਸੀਂ ਨੇ ਉਸੇ ਦਿਨ ਹੀ ਕੱਢਿਆ। 100 ਕਿਲੋਮੀਟਰ ਪਲੇਨ ਤੇ 80 ਕਿਲੋਮੀਟਰ ਹਿੱਲ ਏਰੀਆ, ਬਹੁਤ ਆਪਣੇ ਆਪ 'ਚ ਇੱਕ ਇਹ ਜਿਵੇਂ ਕਹਿੰਦੇ ਹਾਂ ਕਿ ਇਤਿਹਾਸ ਹੈ ਇਹ, ਕਿ ਇੱਕ ਦਿਨ 'ਚ 100 ਕਿਲੋਮੀਟਰ ਪਲੇਨ ਤੇ 80 ਕਿਲੋਮੀਟਰ ਹਿੱਲ ਏਰੀਆ। ਹਿੱਲ ਏਰੀਆ ਜਿਹੜਾ 80 ਕਿਲੋਮੀਟਰ ਬੱਸ ਕਰਾਉਣ ਵਾਲਾ ਏਰੀਆ ਦੀ, ਪਲੇਨ ਦਾ ਭਾਵੇਂ ਉਨੇ ਚਿਰ 'ਚ ਅਸੀਂ 250-300 ਕਿਲੋਮੀਟਰ ਕੱਢ ਦਿੰਦੇ, ਰਾਤ ਨੂੰ ਵੀ ਬੰਦਾ ਚੱਲੀ ਜਾਂਦਾ ਹੁੰਦਾ। ਪਰ ਦਿੱਕਤ ਪਹਾੜਾਂ 'ਤੇ ਆਹ ਆਉਂਦੀ ਹੈ, ਚੜ੍ਹਨ ਲੱਗਿਆ ਸਾਹ ਬਹੁਤ ਜ਼ਿਆਦਾ ਚੜ੍ਹਦਾ। ਇਹ ਸਤਿਗੁਰ ਮਹਾਰਾਜ ਦੀ ਹਿੰਮਤ ਹੈ ਬਖਸ਼ੀ ਹੋਈ ਜੋ ਇੱਥੇ ਲੈ ਆਇਆ ਖਿੱਚ ਕੇ ਸਾਨੂੰ। ਤੇ ਉਦੋਂ ਬਾਅਦ ਹੁਣ ਅੱਜ ਆਪਾਂ ਫਿਰ ਬੜੂ ਸਾਹਿਬ ਤੋਂ ਚੱਲੇ ਹਾਂ, 65 ਕਿਲੋਮੀਟਰ, 65-70 ਕਿਲੋਮੀਟਰ ਹੈਗਾ ਬੜੂ ਸਾਹਿਬ ਤੋਂ ਨਾਣ। ਆਪਾਂ ਜੀ ਉਸ ਮਾਰਗ 'ਤੇ ਹਾਂ ਹੁਣ, ਆਪਣੇ ਸਾਥੀ ਥੋੜ੍ਹਾ ਜਿਹਾ ਮੂਹਰੇ ਲੰਘ ਚੁੱਕੇ ਨੇ। ਇਹੋ ਜਿਹੇ ਰਾਹ ਨੇ ਜੀ, ਆਹ ਦੇਖੋ ਡਲੀਆਂ ਵਾਲੇ ਰਾਹ ਨੇ, ਕਿਤੇ ਕੱਚੇ ਪੱਕੇ, ਵਿੱਚ ਵਿੱਚ ਸਾਫ਼ ਵੀ ਸੜਕ ਬਹੁਤ ਆ ਜਾਂਦੀ ਹੈ ਅਤੇ ਟੁੱਟ ਭੱਜ ਵੀ ਬਹੁਤ ਹੋਈ ਆ, ਕਿਉਂਕਿ ਪਾਣੀ ਬਾਰਿਸ਼ ਦਾ ਪੱਥਰ ਨਾਲ ਗਿਰਦੇ ਨੇ, ਆ ਸੜਕ ਟੁੱਟ ਜਾਂਦੀਆਂ ਨੇ ਅਕਸਰ। ਆਹ ਜੀ ਮਾਹੌਲ ਹੈ ਇੱਥੋਂ ਦਾ, ਕੁਛ ਝਾਕਾ ਪਹਾੜਾਂ ਦਾ, ਜਿਹੜੇ ਪਹਾੜ 'ਤੇ ਆਪਾਂ ਇੱਥੇ ਛਾਂ ਹੈ ਅਤੇ ਦੂਜੇ ਪਾਸੇ ਚੜ੍ਹ ਚੁੱਕੀ ਹੈ ਧੁੱਪ ਜੀ, ਨਾਲ ਨਾਲ ਆ ਲੱਗੀ ਹੋਈ ਹੈ ਰੇਲ ਲੋਹੇ ਦੀ। ਸਾਹਮਣੇ ਖੜੇ ਨੇ ਪਹਾੜੀ ਲੋਕ ਕੰਮ ਕਾਰਾਂ 'ਤੇ ਜਾਣ ਵਾਸਤੇ, ਇੱਥੇ ਬੱਸ ਆਊਗੀ, ਕੋਈ ਦੁੱਧ ਪਾਉਂਦਾ ਤਾਂ ਇੱਥੋਂ ਦੁੱਧ ਲੈ ਜਾਂਦੇ ਨੇ, ਕਿੰਨੀਆਂ ਕੋਲੇ ਧਰੀਆਂ ਹੋਈਆਂ ਨੇ ਇਹਨਾਂ ਦੇ ਮਜ਼ਦੂਰ ਲੋਕ, ਜਿਹੜੇ ਕੋਈ ਵੀ ਆਉਣ ਜਾਣ ਦਾ ਸਾਧਨ ਬੱਸਾਂ
ਕਟਰਾ ਇਹਨਾਂ ਕੋਲੇ ਹੈਗਾ ਹੈ ਇੰਜਨ ਜਾਂ ਸਟਾਰਟ ਕਰਦੇ ਨੇ ਬਸ ਵੀ ਮਸਾ ਚੜ ਰਹੀ ਹੈ ਇਹ ਹੈ ਅਟਾਰੀ ਨਾਲ ਨੂੰ ਜਾਊਗੀ ਬਸ ਜੀ ਇਹ ਰਾਜਗੜ੍ਹ ਤੋਂ ਚੱਲੀ ਹੈ ਇਹ ਇੱਥੇ ਆਪਾਂ ਥੋੜ੍ਹਾ ਜਿਹਾ ਲਿਆ ਵਾਟਰ ਬ੍ਰੇਕ ਚੜ੍ਹਾਈ ਚੜ੍ਹਦੇ ਦਿਲ ਦੀ ਧੜਕਣ ਇੰਨੀ ਵੱਧ ਜਾਂਦੀ ਹੈ ਕਿ ਕੰਨਾਂ ਦੇ ਵਿੱਚ ਠੱਕ ਠੱਕ ਦੀ ਆਵਾਜ਼ ਸੁਣਾਈ ਜਾਂਦੀ ਹੈ ਕਿਉਂਕਿ ਇਨਸਾਨ ਦਾ ਬੋਡੀ ਦੀ ਜਿੰਨੀ ਕੁ ਸਮਰੱਥਾ ਉਨਾ ਹੀ ਚੜ੍ਹਦਾ ਫਿਰ ਥੱਕ ਜਾਂਦਾ ਅਤੇ ਇੱਥੇ ਤਾਂ ਬੱਸਾਂ ਟਰੱਕ ਵੀ ਉਹਨਾਂ ਦੀਆਂ ਬੱਸਾਂ ਚੜ੍ਹਦੇ ਨੇ ਗੱਡੀਆਂ ਅਤੇ ਇਸ ਟਾਈਮ ਖੜ੍ਹੇ ਆਪਾਂ ਬੜੂ ਸਾਹਿਬ ਤੋਂ ਦਹਿਰਾਜ ਚ 20 ਕਿਲੋਮੀਟਰ ਅਤੇ ਅੱਗੇ ਵੱਲ ਵੱਧਦੇ ਜੀ ਹੌਲੀ ਹੌਲੀ ਪੂਰਾ ਧੁੱਪਾ ਜੀ ਸੂਰਜ ਦੇਵਤਾ ਚੜ੍ਹ ਚੁੱਕਿਆ ਹੈ ਤਕਰੀਬਨ 7:30 ਦਾ ਟਾਈਮ ਹੋ ਚੁੱਕਿਆ ਜੀ ਅਤੇ ਪਾਣੀ ਪੀਂਦੇ ਹਾਂ 2 ਕੁ ਮਿੰਟ ਬਸ ਸਾਹ ਲੈਣਾ ਹੁੰਦਾ ਫਿਰ ਅੱਗੇ ਆਪਾਂ ਰਾਈਡ ਚਾਲੂ ਕਰਦੇ ਹਾਂ ਮੜੂ ਸਾਹਿਬ ਨੂੰ ਆਉਂਦਿਆਂ ਹੋਇਆ ਆਪਾਂ ਨੂੰ ਇਹ ਬੇਟਾ ਮਿਲਿਆ ਪਹਾੜਾਂ ਦੇ ਵਿੱਚ ਪੜ੍ਹਨ ਜਾ ਰਿਹਾ ਬੇਟਾ ਕਿਆ ਨਾਮ ਹੈ ਬੇਟਾ ਆਪਣਾ ਹਨੀਸ਼ ਚੌਹਾਨ ਥੋੜ੍ਹਾ ਉੱਚਾ ਬੋਲੂ ਕਿਆ ਨਾਮ ਹੈ ਹਨੀਸ਼ ਚੌਹਾਨ ਔਰ ਕੌਣ ਸੀ ਕਕਸ਼ਾ ਮੈਂ ਪੜ੍ਹ ਰਿਹਾ ਨਵੀ ਇਹ ਮੁੰਡੇ ਨੇ ਸਾਨੂੰ ਬੁਲਾਇਆ ਜੀ ਦੇਖਿਆ ਵੀ ਸਾਈਕਲਾਂ 'ਤੇ ਆ ਰਹੇ ਨੇ ਅਤੇ ਬੋਲਿਆ ਵੀ ਸਰਦਾਰ ਜੀ ਸਤਿ ਸ਼੍ਰੀ ਅਕਾਲ ਨਮਸਤੇ ਬੁਲਾਈ ਇਹਨੇ ਬੇਟੇ ਨੇ ਬਹੁਤ ਅੱਛੇ ਬੜੇ ਅਸੀਂ ਪੜ੍ਹਦਾ ਠੀਕ ਹੈ ਕਾਹ ਹੈ ਪਰਤੇ ਮਾਰ ਗਾ ਜੀ ਹੈ ਇਹ ਆ ਕੇ ਪਿੱਛੇ ਕਾਉਂ ਹੈ ਕਿਆ ਨੀਚੇ ਰਹਿ ਰਹੇ ਠੀਕ ਹੈ ਠੀਕ ਹੈ ਓਕੇ ਬਾਏ ਹੁਣ ਆਪਾਂ ਬੜੂ ਸਾਹਿਬ ਤੋਂ ਚੱਲ ਕੇ ਜੀ ਨਹਿਰ ਸਵਾਰ ਆਏ ਹਾਂ ਇੱਥੇ ਘਟਾਲਾ ਹੈ ਅਤੇ ਇੱਥੇ ਪੀਂਦੇ ਆਪਾਂ ਚਾਹ ਪਾਣੀ ਮਾਸਟਰ ਜੀ ਉੱਪਰ ਨੇ ਚੰਗੀ ਚਹਿਲ ਪਹਿਲ ਹੈ ਇੱਥੇ ਅਤੇ ਸਾਈਕਲ ਆਪਾਂ ਨੇ ਖੜਾ ਦੇ ਪਿੱਛੇ ਆਹ ਢਾਬਾ ਜੀ ਚਲੋ ਅੰਦਰ ਚੱਲਦੇ ਹਾਂ ਹਾਂਜੀ ਮਾਸਟਰ ਜੀ ਪਰੌਂਠੇ ਕਹਿ ਦੇ ਫਿਰ ਖਾ ਲਓ ਫਿਰ ਹੁਣ ਟਾਈਮ ਹੋਇਆ ਪਿਆ ਨਹੀਂ 3 ਵੱਧ ਨੇ ਥੋੜ੍ਹੇ ਹੀ ਚੱਖਾਵਾਂਗੇ ਇੰਨੇ ਨਹੀਂ ਕਾਫੀ ਹਾਂਜੀ ਆਪਾਂ ਹੁਣ ਪਹੁੰਚ ਗਏ ਸਾਈਕਲ 'ਤੇ ਯਾਤਰਾ ਕਰਕੇ ਬੜੂ ਸਾਹਿਬ ਤੋਂ ਤੁਰੇ ਸੀਗੇ ਅਤੇ ਨਾਲ ਆਪਾਂ ਵਿਚਾਲੇ ਥੋੜ੍ਹਾ ਕਲਿੱਪ ਨਹੀਂ ਬਣਾ ਸਕੇ ਕਿਉਂਕਿ ਸਾਡੇ ਜਿਹੜੇ ਮੋਬਾਈਲ ਦੇ ਬੈਟਰੀਆਂ ਡਾਊਨ ਹੋ ਗਈਆਂ ਸੀਆਂ ਇੱਥੇ ਆ ਕੇ ਚਾਰਜ ਕੀਤਾ ਇਹ ਨਾਣ ਦਾ ਪੈਟਰੋਲ ਪੰਪ ਹੈ ਪਿੱਛੇ ਦੇਖ ਰਹੇ ਹੋ ਅਤੇ ਇੱਥੋਂ ਭਰਿਆ ਆਪਾਂ ਠੰਡਾ ਪਾਣੀ ਅਤੇ ਆਹ ਨਾਲ ਨੇ ਮਾਸਟਰ ਜੀ ਅਤੇ ਮਨਦੀਪ ਸਾਈਕਲਾਂ ਸਾਡੀਆਂ ਚਲੋ ਆਓ ਦੇਖਦੇ ਹਾਂ ਇੱਧਰੋਂ ਪਾਣੀ ਭਰ ਰਹੇ ਹਾਂ ਜੀ ਅਸੀਂ ਠੰਡਾ ਮਨਦੀਪ ਸਾਰੀਆਂ ਬੋਤਲਾਂ 'ਚ ਪਾਲਾ ਵੀਰ ਪਾਣੀ ਠੀਕ ਹੈ ਇੱਧਰ ਆਪਣੀਆਂ ਗੱਡੀਆਂ ਨੇ ਆਹ ਰਸਤਾ ਆ ਰਿਹਾ ਜੀ ਬੜੂ ਸਾਹਿਬ ਤੋਂ ਆਹ ਅਗਰ ਰਸਤਾ ਅੱਗੇ ਚਲਿਆ ਜਾਊਗਾ ਪੌਂਡਾ ਸਾਹਿਬ ਅਤੇ ਕਾਲੇ ਅੰਬ ਨੂੰ ਜੀ ਅਤੇ ਪੈਟਰੋਲ ਪੰਪ 'ਤੇ ਖੜ੍ਹੇ ਹਾਂ ਇਸ ਵਕਤ ਪਾਣੀ ਪੀਤਾ ਪਾਣੀ ਭਰਿਆ ਚਲੋ ਜੀ ਹੁਣ ਅਸੀਂ ਸ਼ੁਰੂਆਤ ਕਰਤੀ ਜੀ ਇੱਥੋਂ ਆਪਣੇ ਨਾਣ ਤੋਂ 10-15 ਮਿੰਟ ਕੁਛ ਰੈਸਟ ਮਾਰ ਕੇ ਆਹ ਰਸਤਾ ਨਾਣ ਬੱਸ ਸਟੈਂਡ ਨੂੰ ਚਲਿਆ ਜਾਂਦਾ ਸ਼ਿਮਲਾ ਇੱਥੋਂ 136 ਕਿਲੋਮੀਟਰ ਹੈ ਜੀ ਅਤੇ ਚੰਡੀਗੜ੍ਹ ਹੈਗਾ 88 ਕਿਲੋਮੀਟਰ ਪੌਂਟਾ ਸਾਹਿਬ 45 ਆਪਾਂ ਪਹਿਲਾਂ ਪੌਂਟਾ ਸਾਹਿਬ ਦੀ ਰਾਈਡ ਕੱਢੀ ਸੀ ਜਿੱਥੋਂ ਇੱਕ ਸਾਈਡ ਨੂੰ ਉਹਨਾਂ ਨੂੰ ਨਾਣ ਨੂੰ ਚੜ੍ਹ ਜਾਂਦੀ ਹੈ ਰੋਡ ਪਰੇ ਸਾਹਿਬ ਪੌਂਟਾ ਦਾ ਉਸੇ ਟੀ ਪੁਆਇੰਟ 'ਤੇ ਆਪਾਂ ਨੇ ਜਾ ਕੇ ਮਿਲਣਾ ਹੁਣ ਚਲੋ ਅੱਗੇ ਵੱਲ ਵੱਧਦੇ ਹਾਂ ਜੀ ਬਣੇ ਰਹੋ ਜੁੜੇ ਰਹੋ ਚੈਨਲ ਨਾਲ ਸਾਈਕਲ ਆਪਣੇ ਆਪ ਹੀ ਰਿੜ ਰਿਹਾ ਉਤਰਾਈ 'ਚੋਂ ਬਹੁਤ ਚੜ੍ਹਾਈਆਂ 70-65-70 ਕਿਲੋਮੀਟਰ ਅਸੀਂ ਕੱਢਾ ਏ ਕਦੀ ਤੁਰ ਕੇ ਵੀ ਚੜ੍ਹੇ ਕਦੀ ਜ਼ੋਰ ਲਾਇਆ ਸਾਈਕਲ 'ਤੇ ਅਤੇ ਰੋਡ ਖੈਰ ਇੱਧਰਲੀ ਬਹੁਤ ਸਾਫ਼ ਹੈ ਜਿਹੜੀ ਇੱਧਰੋਂ ਸਾਨੂੰ ਪੌਂਟਾ ਸਾਹਿਬ ਤੋਂ ਨਾਣ ਵੈਰੀ ਗੁੱਡ ਬੰਦਾ ਹੌਸਲਾ ਵਧਾ ਕੇ ਗਿਆ 20 ਦਾ ਨਿਸ਼ਾਨ ਬਣਾਇਆ ਫੈਕਟਰੀ 'ਤੇ ਉਸਨੇ ਰਾਈਡਰ ਨੇ ਜਿਹੜੇ ਬੰਦੇ ਉਹ ਇੱਕ ਦੂਜੇ ਦਾ ਹੌਸਲਾ ਥੰਮ ਕਰਕੇ ਜਾਂ 20 ਦਾ ਨਿਸ਼ਾਨ ਬਣਾ ਕੇ ਦਿੰਦੇ ਕਰਦੇ